ਅੱਬਾ ਜੀ ਹਾਂਜੀ ਸਾਰੀ ਜ਼ਿੰਦਗੀ ਮੈਂ ਤੁਸਾਂ ਦੀ ਖਿਦਮਤ ਕੀਤੀ ਤੇ ਮੈਂ ਚਾਹਨਾ ਮੈਂ ਹੁਣ ਵੀ ਤੁਸਾਂ ਦੀ ਖਿਦਮਤ ਕਰਨਾ ਹੀ ਰਹਾਂ ਅੱਬਾ ਜੀ ਇਹ ਮੜਾ ਪੁੱਤਰ ਤੂੰ ਫਰਮਾ ਬਰਦਾਰ ਮੜਾ ਪੁੱਤਰ ਹੈ ਨਾ ਅੱਬਾ ਜੀ ਤੱਕੋ ਤੁਸਾਂ ਹੁਣ ਮੈਂ ਨੇ ਸ਼ਾਦੀ ਕਰੀ ਸਾਡੀ 4 ਸਾਲ ਹੋ ਗਏ ਮੈਂ ਤਕਣਾ ਪਿਆ ਠੀਕ ਹੈ ਮਾਲੇ ਬਾਰੇ ਤੁਸਾਂ ਕੋਈ ਖਿਆਲ ਕੋਈ ਤੁਸਾਂ ਕੀ ਕਿ ਮੈਂ ਤਾਂ ਵੀ ਕੋਈ ਸੋਚਾਂ ਅੱਬਾ ਜੀ ਤੁਸਾਂ ਨਹੀਂ ਚਾਹਨੇ ਹੋ ਕਿ ਇਸ ਬ੍ਰਾਂਡ ਦੇ ਵਿੱਚ ਨਿੱਕੇ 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 ਮਾਲੇ ਪੁੱਤਰ ਫਿਰਨ ਹੈ ਉਹ ਮੈਂ ਕੀ ਅੱਬਾ ਅੱਬਾ ਆਖਣ ਤੇ ਤੁਸਾਂ ਕੀ ਦਾਦਾ ਦਾਦਾ ਆਖਣ ਕਿੰਨਾ ਚੰਗਾ ਲੱਗਿਆ ਯਾਰਾ ਪਹਿਲਾਂ ਖੁਰਮੇ ਨਾਲ ਵਿਆਹ ਕਰਾਇਆ ਪਹਿਲਾਂ ਉਸਨੇ ਨਿੱਕੇ ਨਿੱਕੇ ਦਾ ਛੱਡ ਦਿੱਤਾ ਓਏ ਉਹ ਪਿੱਛੇ ਥੋੜਾ ਜਿਹਾ ਪਿੱਛੇ ਕਰ ਅੱਲਾ ਬਾਜੀ ਪਹਿਲਾਂ ਉਸਨੇ ਇਹ ਛੱਡ ਦੇ ਫਿਰ ਤੁਹਾਡੇ ਬਾਰੇ ਸੋਚਾਂ ਨਾ ਲੈ ਕਿਆ ਮੈਂ ਤੁਹਾਡੇ ਬਾਰੇ ਕਰਾਂ ਹਾਂ ਬਾਜੀ ਓਏ ਜਿਸਨੇ ਕਾਰ ਕਰਦੇ ਓਏ ਰਿਸ਼ਤਾ ਮਗੜੇ ਤੇ ਓ ਯਾਰ ਬਾਬਾ ਓਏ ਪੰਨੀ ਨੇ ਪੁੱਤਰਾ ਪੰਨੀ ਪੰਨੀ ਛੱਡਿਆ ਓ ਅੱਬਾ ਜੀ ਹੱਥਾਂ ਨਾਲ ਦਬਾ ਅੱਬਾ ਜੀ ਮਿਹਰਬਾਨੀ ਕਰੋ ਸਾਰੀ ਜ਼ਿੰਦਗੀ ਅੱਬਾ ਜੀ ਮੈਂ ਤੁਹਾਨੂੰ ਦਾ ਤਾਬੇਦਾਰ ਰਹਾਂ ਮਾਲੇ ਬਾਰੇ ਸੋਚੋ ਲੋਕ ਕੀ ਆਖਣੇ ਅੱਬਾ ਜੀ ਮੈਂ ਅੱਬਾ ਜੀ ਮੈਂ ਕੋਈ ਮਨੋਹਰ ਸੇ ਨਾ ਨਾ ਅੱਬਾ ਜੀ ਯਾਰਾ ਸਾਰੇ ਬੰਦੇ ਇਹ ਆਖਣੇ ਤੂੰ ਮਨੋਹਰ ਹੈ ਜਿਸਨੇ ਕਾਰ ਰਿਸ਼ਤਾ ਕਿ ਨਹੀਂ ਕਛੋ ਜਾਂ ਉਹਨਾਂ ਨੇ ਕੁੜੀ ਮਰੀ ਕਿਸਨੀ ਜਾਂ ਉਹਨਾਂ ਨੇ ਮੰਝ ਮਰੀ ਕਿਸਨੀ ਜਾਂ ਉਹ ਆਖਣੇ ਜਿਹੜੇ ਜਾ ਖੁਦ ਬੇ ਲਾਇਆ ਕੰਮ ਕਾਜ ਕੋ ਨਹੀਂ ਕਰ ਰਹਾ ਮੈਂ ਹੁਣ ਕੀ ਕਰਾਂ ਮੀ ਦੱਸ ਅੱਬਾ ਜੀ ਸੱਚੀ ਜੇ ਗੱਲਾਂ ਪੇ ਕਰਨੇ ਤੁਸਾਂ ਕੀ ਸ਼ਰਮ ਜ਼ਰਾ ਵੀ ਕੋਈ ਨਹੀਂ ਅਸਲੀ ਬੇ ਤੁਸਾਂ ਆਪਣੇ ਪੁੱਤਰ ਨੇ ਬਾਰੇ ਕੀ ਪੇ ਗੱਲਾਂ ਕਰਨੇ ਕਿ ਮੈਂ ਮਨੋਹਰ ਸਾ ਸਾਰੇ ਲੋਕ ਤੇ ਆਖਣੇ ਪਰ ਤੁਸਾਂ ਵੀ ਜਾ ਕੇ ਮਾਰਾ ਦਿਲ ਚੁਰੋ ਛੱਟਿਆ ਨਾ ਮਾਰਾ ਪੁੱਤਰ ਨਾ ਰੋ ਅੱਲਾ ਮਿਹਰਬਾਨੀ ਕਰਸੀ ਕੋਈ ਜੁਗਾੜ ਲਾਣਾ ਕੁਝ ਕਰੋ ਅੱਬਾ ਜੀ ਕੁਝ ਕਰੋ ਮਾਰੇ ਵਿਆਹ ਦੇ ਬਾਰੇ ਸੋਚੋ ਅੱਬਾ ਜੀ ਕੁਝ ਸੋਚੋ ਅੱਬਾ ਜੀ ਇਹ ਰਿਸ਼ਤਾ ਅੰਦਰੋਂ ਛੱਡਣਾ ਹੀ ਪਿਆ ਬਾ ਅੱਬਾ ਜੀ ਉਹ ਜਿਹੜੀ ਨਸਰੀਨ ਨੀ ਤੀ ਨਹੀਂ ਕਲਸੂਮ ਨੀ ਜਨਾਨੀ ਉਹ ਜਨਾਨੀ ਨੀ ਜਿਹੜੀ ਸ਼ਮੂ ਹੈ ਸ਼ਮੂ ਦਾ ਮੜਾ ਦਿਲ ਆਇਆ ਸੀ ਤੇ ਉਹ ਨਾਨੀ ਜੀ ਕਿ ਜਨਾਨਾ ਬਈ ਤੁਸਾਂ ਆਪਣੇ ਘਰੇ ਲੈ ਕੇ ਭੇਜੋ ਲੇਕਿਨ ਉਹਨਾਂ ਨੇ ਕਾਰ ਫੋਤ ਕੀ ਹੋ ਗਈ ਹੁਣ ਕੀ ਕਰਾਂ ਹੈ ਮੈਂ ਚਲੀਸਵਾ ਸ਼ੀਸ਼ਾ ਆਉਣ ਦੇ ਉਹਨਾਂ ਨੇ ਕੋਈ ਦਿਹਾੜੇ ਡੰਗ ਤਰਪਣ ਦੇ ਨਾ ਫਿਰ ਜੁੱਲਨੇ ਆ ਅੱਬਾ ਜੀ ਕੁਝ ਕਰੋ ਉਫ ਵਾਹ ਕਾਸ਼ ਸਭ ਅਮੀਰ ਹੋਣੇ ਇਹ ਮਿਹਨਤਾਂ ਨਾ ਕਰਨੀਆਂ ਆਉਣ ਗਾੜੀ ਪੂਰੀ ਟਰੈਕਟਰ ਚਲਾਈ ਚਲਾਈ ਬੰਦਾ ਕੀ ਕਰੇ ਏ ਸ਼ਹਿਜ਼ਾਦੀ ਏ ਸ਼ਹਿਜ਼ਾਦੀ ਇਹ ਪਾਣੀਆਂ ਦਾ ਗਲਾਸ ਕਿੰਨੀ ਆ ਵੇ ਹਾਏ ਤੋ ਬਾ ਪੀ ਦੇ ਵਾਲੀ ਤਾਂ ਪੀ ਕੇ ਦੱਸਣਾ ਕੀ ਹਾਲ ਚਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ ਅੱਲਾ ਖੈਰ ਕਰੇ ਅੱਗੇ ਥੱਕਿਆ ਹੋਇਆ ਹੁਣ ਕਿਆ ਜ਼ਰੂਰੀ ਗੱਲ ਕਰਨੀ ਹੈ ਇਸੇ ਹਸੇ ਤੇ ਗੱਲ ਕਰਨੀ ਹੈ ਤੁਹਾਡੇ ਨਾਲ ਆ ਬਾ ਬਾ ਕੀ ਬਾਤ ਹੈ ਬਾ ਬਾਤ ਗੱਲ ਕਰ ਕੇ ਗੱਲ ਇਹ ਵੇ ਕਿ ਵੇਖੋ ਇੰਨੀ ਗਰਮੀ ਹੈ ਸ਼ਿਕਰ ਦੁਪਹਿਰੇ ਤੁਸੀਂ ਇਕੱਲੇ ਕਮਾਨ ਵਾਲੇ ਹੋ ਨਾ ਤੁਹਾਡਾ ਪਿਓ ਕੰਮ ਕਰਨਾ ਨਾ ਤੁਹਾਡਾ ਭਰਾ ਕੰਮ ਕਰਨਾ ਇਹ ਗੱਲ ਅੱਛੀ ਤੇ ਨਹੀਂ ਹੈ ਨਾ ਦੇਖ ਚਲੀਏ ਭਲੀਏ ਲੋਕੇ ਉਹ ਭਰਾ ਮਾੜਾ ਇੱਕ ਲੱਗੀ ਗਏ ਸੀ ਕੁਰਾ ਨਾ ਕੁਰਾ ਨੌਕਰੀ ਹੋਈ ਵਿਚਾਰਾ ਲੋੜਨਾ ਤੇ ਪਿਓ ਸਾਰੀ ਜ਼ਿੰਦਗੀ ਕਮਾਈ ਤਾਂ ਇਵੇਂ ਬੜਾ ਕੀਤਾ ਤਾਂ ਮਾੜੀ ਸ਼ਾਦੀ ਕਰਾਈ ਸੀ ਨਾ ਹੁਣ ਮਾੜਾ ਫਰਜ਼ ਆ ਕਿ ਉਸ ਵਿਚਾਰੇ ਕੀ ਖਿਲਾਨਾ ਕਾਰ ਤੇ ਭਰਾ ਆ ਉਹ ਵੀ ਨਾ ਸਮਝ ਆ ਸਮਝ ਗਿਆ ਸੀ ਹਲੇ ਉਸ ਨਹੀਂ ਸਮਝ ਵਿੱਚ ਨਹੀਂ ਤੇ ਫਿਰ ਉਹ ਕਿਉਂ ਕਹਿੰਦਾ ਹੈ ਫਿਰ ਤੁਹਾਨੂੰ ਮੇਰਾ ਵਿਆਹ ਕਰਾਓ ਅਕਲ ਉਹਦੇ 'ਚ ਹੈ ਨਹੀਂ ਕੰਮ ਕਰ ਕਰਦਾ ਕੋਈ ਨਹੀਂ ਵਿਆਹ ਕਰਾ ਕੇ ਮੁਸੀਬਤ ਮੈਂ ਆਪਣੇ ਸਿਰ ਪਾਣੀ ਜਾਂ ਤੁਸੀਂ ਆਪਣੇ ਸਿਰ ਪਾਣੀ ਇਹ ਚੀਜ਼ ਦੀ ਸਮਝ ਨਹੀਂ ਆਣੀ ਤੁਹਾਨੂੰ ਅੱਲਾ ਉਹ ਨਾ ਕਰਿਆ ਕਰੀ ਨਾ ਗੱਲਾਂ ਨਾ ਗੁੱਸਾ ਨਾ ਕਰਿਆ ਕਰ ਕੋਈ ਨਹੀਂ ਉਸ ਕੀ ਮੈਂ ਸਮਝਾ ਸਾਂ ਉਹ ਸਮਝ ਹੀ ਗਿਆ ਸੀ ਕਰਨਾ ਪੈਣਾ ਨਾ ਹੁਣ 6-7 ਫੁੱਟ ਦਾ ਕੱਦ ਹੋ ਗਿਆ ਹੈ 25 ਸਾਲ ਉਮਰ ਹੋ ਗਈ ਹੋਰ ਕਿੰਨਾ ਕੁ ਵੱਡਾ ਹੋਏਗਾ ਉਹ ਸਿਰਫ ਉਹਨੇ ਖਾਣਾ ਹੀ ਲਿਆ ਤੁਸੀਂ ਆਪਣੇ ਲਾੜਾਂ ਤੇ ਉਹਨੂੰ ਸਿਰ ਤੇ ਚੜਾਇਆ ਹੋਇਆ ਇਸ ਤਰ੍ਹਾਂ ਨਹੀਂ ਹੁੰਦਾ ਉਹ ਚੱਲ ਮੈਂ ਕਰਦਾ ਤੂੰ ਭਲੀਏ ਲੋਕੇ ਟੈਨਸ਼ਨ ਨਾ ਕਿ ਕਸ਼ ਮਾਰ ਸੇ ਅੰਦਰ ਰੋਟੀ ਪਕਾ ਤੇ ਮੈਂ ਆਪੇ ਗੱਲ ਕਰ ਸਕਦਾ ਤੂੰ ਗੱਲ ਤੂੰ ਕੋਈ ਗੱਲ ਨਹੀਂ ਕਰਨੀ ਉਹ ਮਾੜਾ ਭਰਾ ਆ ਉਹ ਮਾੜਾ ਪਿਓ ਆ ਮੈਂ ਆਪ ਵੀ ਕਹਿ ਰਹੀ ਹੈ ਇਹ ਗੱਲ ਤੁਸੀਂ ਕਰ ਲਓ ਤੇ ਚੰਗੀ ਗੱਲ ਹੈ ਨਹੀਂ ਤੇ ਮੈਂ ਆਪੂ ਆਪਣੇ ਤਰੀਕੇ ਨਾਲ ਉਹਨਾਂ ਨਾਲ ਗੱਲ ਕਰ ਲਿਆ ਹਾਂ ਮੜੀ ਦੇ ਕਸ਼ ਤੂੰ ਰੋਟੀ ਪਕਾ ਮੈਂ ਗੱਲ ਕਰੀ ਕਿਨਸਾ ਉਹਨੇ ਕਿਹਾ ਆਇਆ ਨਾ ਜੁਲ ਬਾਬੇ ਬਾਰੂ ਜ਼ਰਾਨੀਆਂ ਬੇਈ ਕਿ ਨਹੀਂ ਤਾਂ ਅਛੋ ਨਾ ਪ੍ਰਾਓ ਕੀ ਪ੍ਰਾਹ ਰਹਿਣ ਦੇਣੀਆਂ ਤਾਂ ਨਾ ਪਿਓ ਨਾਲ ਪ੍ਰਾਓ ਕੀ ਰਹਿਣ ਦੇਣੀਆਂ ਤੂੰ ਬਾਈ ਇਹਨਾਂ ਦਾ ਕਿਆ ਬਣ ਸੀ ਯਾਰ ਚਲੋ ਰੋਟੀ ਅੰਨੀ ਮੈਂ ਟਰੈਕਟਰ ਕੀ ਦੇਖੀ ਅੱਛਾ ਆਨੀ ਸ਼ਾਨੀ ਬਸ ਬਸ ਮੈਂ ਕੀ ਨਹੀਂ ਪਤਾ ਮੈਂ ਇਸ ਬ੍ਰਾਂਡੇ ਵਿੱਚ ਆਪਣੇ ਨਿੱਕੇ ਨਿੱਕੇ ਬੱਚੇ ਤੱਕਣਾ ਚਾਹਨਾ ਵਾਂ ਬੱਚੇ ਤਾਂ ਹੀ ਹੋ ਸਮਝ ਤੂੰ ਮਾੜੀ ਬੀਵੀ ਹੋ ਸੀ ਤੇ ਤੁਸਾਂ ਕੀ ਆਖਣ ਦਾਦੂ ਦਾਦੂ ਕਿੰਨਾ ਮਜ਼ਾ ਆਸੀ ਅੱਬਾ ਪੁੱਤਰ ਬਰਾਂਡੇ ਚ ਬੱਚੇ ਤੋਂ ਬਾਅਦ ਇੱਕ ਸੋਣਾ ਪਹਿਲਾਂ ਬਰਾਂਡਾ ਤੇ ਬਣਾ ਇਹ ਬਰਾਂਡਾ ਹੀ ਹੋਣਾ ਬਾਜੀ ਹੋਰ ਕਿਆ ਇਹ ਬੇੜਾ ਆ ਤੇਰਾ ਪਿਓ ਅੱਬਾ ਬੇੜਾ ਬਰਾਂਡਾ ਹੈ ਕੀ ਹੋਣਾ ਮਿੱਗੀ ਨਹੀਂ ਪਤਾ ਬਸ ਤੂੰ ਮਿੱਗੀ ਬਸ ਵਾਲਾ ਵਿਆਹ ਕਰਾ ਵਿਆਹ ਨੇ ਬਾਰੇ ਕੁਝ ਸੋਚ ਪਲੀਜ਼ ਅੱਬਾ ਟ੍ਰਾਈ ਟੂ ਅੰਡਰਸਟੈਂਡ ਕਲੋਜ਼ ਟੂ ਮੀ ਯੂ ਟੂ ਆਈ ਲਵ ਯੂ ਟੂ
ਆਏ ਅੱਬਾ ਉਧਰ ਕਰਨੇ ਆ ਨਾ ਸਾਰੇ ਸਕੀਨਾ ਨਹੀਂ ਉਹਨਾਂ ਫੂੜੀ ਫੜੀ ਜਾਣ ਦੇ ਬਾਤ ਕਰਨੇ ਆ ਅਸਲਾਮ ਅਲੈਕਮ ਅੱਬਾ ਆ ਵਾਲੇਕਮ ਸਲਾਮ ਆਪ ਉਧਰ ਕੋ ਅੱਬਾ ਕੀ ਹਾਲ ਆ ਠੀਕ ਠਾਕ ਵਾਲੇਕਮ ਸਲਾਮ ਕੀ ਹਾਲ ਆ ਕੀ ਹਾਲ ਆ ਖੁਰਮਿਆ ਠੀਕ ਤੁਸੀਂ ਕੀ ਹਾਲ ਆ ਭਾਵੀ ਠੀਕ ਹੋ ਹਾਂ ਠੀਕ ਹੀ ਠੀਕ ਹੀ ਉਹ ਵੀ ਠੀਕ ਹੀ ਕਿਆ ਰੱਟੇ ਲਾਏ ਤੁਸੀਂ ਸ਼ਾਦੀ ਵਿਆਹ ਸ਼ਾਦੀ ਵਿਆਹ ਸ਼ਾਦੀ ਵਿਆਹ ਕਰਾਓ ਬਾਬਾ ਮਾੜਾ ਵੀ ਵਿਆਹ ਸੀ ਸ਼ਿਸ਼ੁਰੀਆਂ ਬੈਸਣ ਢੋਲ ਬੈਸਣ ਬੈਂਡ ਲਿਆ ਸਣ ਇਸ ਬਰਾਂਡੇ ਨਿੱਕੇ ਨਿੱਕੇ ਕਾਕੀ ਫਿਰਸਣ ਤੁਸੀਂ ਕੀ ਵੇਖਿਆ ਨਾ ਇਹ ਹਾਲੇ ਹੁਣ ਵੀ ਵਿਆਹ ਦੀਆਂ ਗੱਲਾਂ ਕਰਨਾ ਇਹ ਵਿਆਹ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ ਇਹ ਵੀ ਤੁਹਾਡੇ ਸਿਰ ਤੇ ਮੁਸੀਬਤ ਆ ਸੀ ਮੈਂ ਤੁਹਾਨੂੰ ਕਹਿੰਦੀ ਆ ਕਿ ਇਹਨਾਂ ਨੂੰ ਸਮਝਾਓ ਤੂੰ ਮੈਂ ਆਹੇ ਨਹੀਂ ਸੱਚ ਚੁੱਪ ਕਰ ਤੂੰ ਚੁੱਪ ਕਰ ਮੈਂ ਗੱਲ ਕਰਨ ਆਇਆ ਨਾ ਨਹੀਂ ਗੱਲ ਕਰ ਰਹੇ ਨਾ चुप कर पड़ित ना कर चुप कर तू भी गल बाव क्या गल गल कही तकड़े नहीं पियो बड़ी भरजाई ना स्त्री के गल करी ना ना कमे ना ना काज ना दुश्मन ना जे ना चौबी घंटे घर बड़ा रहना खर्चे करने 10,000 बिजली ने बिल आया मी दसो कुनो पर सी सो उल्टा से शादी कराने पर तुसा भी हसने पे हो तो भी हसने पे हो ना तो थोड़ा क्या ख्याल है सारी जिंदगी इसरा तक वारा रह सी फिर हुण बिल इतना ज्यादा आ गया तो भी कला दे ना तुसा काम कर रहे हो ना यह करने इत मंजी बेही बेही सलाम पाई पाई खाई खाई ते ओ जाने ओ जने मेरे उस समार छड़े एडी गर्मी च कम करा करा अब बाजी से सारी समार भाभी बोलनी प्री ते सी समार चुप कर बे भाभी बोलनी आए पई रहा रामे नाल थे बो है ना ते पड़ पड़ ना कर बो रामे नाल अब बाजी गल सुनाई नहीं मुकाई क्या गल सुना मैं तुसा नहीं अच्छा सारी जिंदगी मैं तुसा की कल्यो मैं कमाई कमाई ते तुक भी पालिया इसकी भी पालिया ते भैणा भी तुसा नियां दो बियाईयां है ਤੇ ਹੁਣ ਅੱਜ ਤੁਸੀਂ ਬਿਜਲੀ ਦਾ ਬਿੱਲ ਆ ਗਿਆ 10,000 ਰੁਪਏ ਤੁਹਾਨੂੰ ਕਿ ਮਾੜੇ ਕੋਲ ਤੁਸੀਂ ਪੈਸੇ ਕਿੰਸੋ ਵਾ ਤੂੰ ਸ਼ਰਮ ਯਾ ਥਿਆ ਉਹ ਬਾਜੀ ਸ਼ਰਮ ਯਾ ਨਹੀਂ ਗੱਲ ਨਹੀਂ ਤੁਸੀਂ ਮੈਨੂੰ ਦੱਸੋ ਮੈਂ ਕਰਾਂ ਨੇ ਆਟੇ ਨਾ ਕਰਾਂ ਸੋਦੇ ਨਾ ਕਰਾਂ ਬਿਜਲੀ ਬਿੱਲਾਂ ਨਾ ਕਰਾਂ ਮੈਂ ਕਿਸ ਨਾ ਕਰਾਂ ਉਹ ਤਾਂ ਮੈਂ ਵੀ ਕੱਲਾ ਕਰਨਾ ਰਿਆਂ ਰਵਾ ਤੂੰ ਕਰ ਨਾ ਕਈ ਉਹ ਕਿਸ ਨਾ ਕਰਾਂ ਕੱਲਾ ਉਹ ਹੋਰ ਦੌਰ ਦਾ ਇਸ ਕੀ ਤੁਸੀਂ ਕੋਲ ਬਿਠਾਇਆ ਲੱਤਾਂ ਡਬਵਾਨੇ ਸੀ ਕਮ ਸੇ ਕਮ ਬਾਹਰ ਭੇਜੋ ਕੋਈ ਚਾਰ ਪੈਸੇ ਕਮਾਈ ਤਾਂ ਨਾ ਅੱਬਾ ਜੀ ਸੁਣੋ ਵੇਖੋ ਉਹ ਵਕਤ ਦੇ ਦੌਰ ਤੇ 5 ਰੁਪਏ ਦੀ ਵੀ ਬੜੀ ਅਹਿਮੀਅਤ ਹੁੰਦੀ ਸੀ ਇਹ ਹੁਣ ਵੇਖੋ ਕਿੰਨੀ ਮਹਿੰਗਾਈ ਹੈ ਕੱਲੇ ਬੰਦੇ ਦਾ ਵਸ ਦਾ ਕੰਮ ਨਹੀਂ ਹੈ ਇਹ ਤੁਸੀਂ ਚੀਜ਼ ਦੇਖਿਆ ਕਰੋ ਨਾ ਆ ਤਾਂ ਕਹਿ ਲੈ ਪਾਪਾ ਹੁਣ ਭਾਵੀ ਵੀ ਗੱਲਾਂ ਕਰਦੀ ਭਰਾ ਵੀ ਗੱਲਾਂ ਕਰਦੀ ਇਹ ਕੜੀ ਮੈਂ ਤੂੰ ਕੀ ਦਿੱਤੀ ਵਿਆਹ ਦੇ ਜਾਣੇ ਕੜੀ ਲਾ ਮਾਰੀ ਆ ਬਾਟੇ ਦਾ ਦੋ ਮੈਂ ਕੜੀ ਲਾ ਮਾਰੀ ਇਹ ਗੱਲ ਬਸ ਕਰ ਕਰੀਏ ਇਹ ਇੱਕ ਕਾਦਰੀ ਕਰੀ ਗੱਲ ਹੈ ਉਹ ਕਾ ਬਾਟੇ ਦਾ ਦੋ ਮੈਂ ਇਹ ਕਾਦਰੀ ਇਹਨਾਂ ਕੋ ਬੰਦਾ ਵੇਖ ਹੀ ਇਹਨਾਂ ਦੇ ਆਪਣੀ ਕਿਸਮਤ ਨਹੀਂ ਮੁਕਦੇ ਇਹਨਾਂ ਕੋ ਬੰਦਾ ਵੇਖ ਹੀ ਏ ਕੁੜੀਏ ਕਾ ਕਹੀ ਇਹ ਤੁਸੀਂ ਆਪਣੇ बस कर तू चुप कर बकवास ही गलत की क्यों की नाच खाड़ी थू बनिया खादू तो ਮੈਂ ਸੁਪੈਲਾ ਕਿ ਮਾਰੇ ਸਬਰ ਨਾ ਪੈਮਾਨਾ ਲਬਰੇਜ਼ ਵੈ ਤੇ ਮੈਂ ਚਾਹੀਗੀ ਨਾ ਬੂਟ ਇਹ ਦੇ ਤੇ ਕਰੋ ਨਾ ਇਹਨੂੰ ਸਮਝਾਓ ਇਹਨੂੰ ਮੈਂ ਸਮਝਾਈਗੀ ਸਾਇੰਸ ਕੀ ਮੈਂ ਸਮਝਾਈਗੀ ਨਾ ਚੱਲ ਖਾੜਿਸ ਕੀ ਇਹ ਵੀ ਗੱਲ ਯਾਦ ਰੱਖੋ ਮੇਰੇ ਤੋਂ ਇਲਾਵਾ ਇਹਦੀ ਜਨਾਨੀ ਤੁਹਾਨੂੰ ਪਾਣੀ ਦਾ ਘੁੱਟ ਵੀ ਨਹੀਂ ਦੇਗੀ ਦੇਸੀ ਦੇਸੀ ਅੱਬਾ ਮਾਰਾ ਤਾਂ ਕੀ ਅੱਬਾ ਮਾਰਾ ਸਾਰਾ ਕੰਮ ਕੋਈ ਵੀ ਨਹੀਂ ਆਣ ਲੱਗੀ ਬਸ ਇਹ ਇਹ ਹੁਣੇ ਕਰੇ ਵਿਆਹ ਤੋਂ ਬਾਅਦ ਇਹਨੇ ਜਨਾਨੀ ਦੇ ਕਰ ਲੈ ਪਾਣੀ अल्हम्दुलिल्लाह
ਆਪਣੇ ਮਲਕਾਂ ਦੀਆਂ ਬਾੜੀਆਂ ਬਾੜੀਆਂ ਨਾਲ ਭੱਟੀਆਂ ਨੇ ਬਾੜੀ ਪਾਣੀ ਸੀ ਉਹ ਛੋੜੋ ਬਾੜੀਆਂ ਸ਼ਾੜੀਆਂ ਕੀ ਇਹ ਕੰਮ ਬਾਅਦ ਚ ਹੋਣਾ ਰਹਿ ਸਣੋ ਤੇ ਉਹ ਫਿਕਰ ਹੈ ਤੁਸੀਂ ਰਿਸ਼ਤੇ ਦੀ ਗੱਲ ਕੀਤੀ ਸੀ ਤੇ ਉਸ ਹਵਾਲੇ ਨਾਲ ਮੈਂ ਆਇਆ ਉਹ ਇਹਦਾ ਗੱਲ ਕੀਤੀ ਸਹੀ ਸੀ ਪਰ ਛੋੜ ਯਾਰਾ ਉਹ ਨਾ ਕੰਮ ਨਾ ਕਾਜ ਨਾ ਟਰੈਕਟਰ ਵੀ ਘਰ ਖਲਤਾ ਰਣਾ ਮੀਂਹ ਆ ਪੈ ਕੇ ਬਾੜੀਆਂ ਬਾੜੀਆਂ ਪੈਣੀਆਂ ਤੇ ਛੋੜ ਪਰ ਉਹ ਮਨਾਉਸਾ ਪੈ ਛੋੜੋ ਨਾ ਮਨਾਉਸੀ ਉਸਕੀ ਛੋੜੋ ਤੁਸੀਂ ਤੇ ਉਹ ਚਾਚਾ ਮੀਦਾ ਨਹੀਂ ਚਾਚਾ ਮੀਦਾ ਹਾਂ ਉਹਨਾਂ ਨੇ ਗਮਾਂਡ ਇੱਕ ਕੁੜੀ ਹੈ ਨਾ ਮਾਂ ਐਸ ਨਾ ਪਿਓ ਐਸ ਇੱਕ ਭਰਾ ਐਸ ਗਰੀਬ ਉਹ ਵੀ ਕੋਈ ਕਿਸੇ ਕੰਮ ਨਹੀਂ ਹੋਇਆ ਅੱਛਾ ਤੇ ਬੜੇ ਮਜ਼ਬੂਤ ਜੇ ਬੰਦੇ ਨਾਲ ਤੇ ਮੈਂ ਤੇ ਆਣਾ ਕੋਈ ਤੁਸੀਂ ਇਜਾਜ਼ਤ ਦਿਓ ਤੇ ਕੋਈ ਗੱਲ ਛੱਲ ਉਹਨਾਂ ਨਾਲ ਚਲਾਈ ਹੈ ਫਿਕਰ ਬਾਰੇ ਚੱਲ ਠੀਕ ਹੈ ਰ ਤੂੰ ਅਗਰ ਅਚਾਣ ਹੈ ਨਾ ਤੇ ਉਹਨਾਂ ਨਾਲ ਗੱਲਬਾਤ ਕਰ ਉਹਨਾਂ ਦੀ ਟਾਈਮ ਤੇ ਪਹਿਲਾਂ ਅਸਾਂ ਗੱਛੀਆ ਜਾਂ ਉਹ ਅੱਛਾ ਮੈਂ ਕਿ ਅੱਜ ਗੱਲ ਕਰਨ ਦੇ ਹਾਂ ਫਿਰ ਮੈਂ ਤੁਹਾਨੂੰ ਇਨਸ਼ਾਅੱਲਾ ਆਪੂ ਨਾਲ ਹੀ ਹੋਸ ਠੀਕ ਹੈ ਤੂੰ ਨਾਲ ਗੱਲਬਾਤ ਕਰ ਤੇ ਫਿਰ ਮੈਂ ਤੂੰ ਫੀਕੇ ਕੀ ਨਾਲ ਕਿ ਨਿਗਾਹ ਤੱਕੀ ਕੇ ਸੁਣ ਇਹ ਉਹਨਾਂ ਕੀ ਤੱਕੀ ਕੇ ਜੀ ਉਹ ਇਸ ਕੀ ਤੱਕੀ ਕੇ ਸੁਣ ਗੱਲ ਬਣਨੀ ਜੁੜਨੀ ਬਾਕੀ ਜੋੜੇ ਤਾਂ ਅਸਮਾਨਾਂ ਪਰ ਬਣਨੇ ਅੱਲਾ ਰਹਿਮ ਕਰ ਸੀ ਚਲੋ ਅੱਲਾ ਖੈਰ ਦੱਸ ਮੈਂ ਗੱਲ ਕਰ ਠੀਕ ਹੈ ਅੱਲਾ ਰਹਿਮ ਹੈ ਮੈਂ ਹਲੇ ਬਾੜੀ ਬਾਅਦ ਹੀ ਬਾਣ ਦੱਸਣੇ ਆ ਪਹਿਲੇ ਫੀਕੇ ਕੀ ਦੱਸਾਂ ਯਾਰ ਕੋਈ ਤਿਆਰੀ ਕਰੇ चंगा पहला मैं खुशगवार मूड गल सुन भाड़ी बाबरा नी खुदा ने बंदिया जे ये हरकत सामने की कुड़ी मनसी रिश्ते बिलकुल शरीफ बच्चा बनी दे ਉਹਨਾਂ ਨਾਲ ਗਮਾਂ ਨਾਲ ਕੈਸੇ ਬਾਬਰਾ ਆਸੀ ਤੇ ਉਹਨਾਂ ਨੇ ਘਰ ਗਸੀ ਬਿਲਕੁਲ ਤੂੰ ਬੋਲਣਾ ਚੱਲਣਾ ਨਹੀਂ ਚੁੱਪ ਰਹਿਣਾ ਬਸ ਅੱਬਾ ਜੀ ਹਾਂ ਰਿਸ਼ਤਾ ਪੱਕਾ ਹੋ ਗਿਆ ਬਸ ਤੂੰ ਦੁਆ ਕਰ ਪੱਕਾ ਇਨਸ਼ਾਅੱਲਾ ਜੀ ਆ ਵੀ ਗਿਆ ਆ ਗੱਲ ਆ ਰਹੀ ਏ ਵੀ ਕੇ ਨਾ ਵਿਆਹ ਸੀ ਹੁਣ ਕਿਰਾਏ ਲਈ ਪਤਾ ਲੱਗ ਸੀ ਛੋਰ ਛੋਰੀਆਂ ਬੈਠਾ ਆ ਅੱਬਾ ਡੰਡਲਾ ਡੰਡਲਾ ਛੋਰ ਛੋਰੀਆਂ ਬੈਠਣਾ ਕੋਈ ਸੋਣਾ ਛੋਰ ਛੋਰੀਆਂ मारो जंदर ते अच्छो माड़े नाल मिक्की बड़े चंगे लगे हो पागल नहीं खबर नौकरी पावी सारा कुछ असी तुसांगी हुण पता लगसी के कितने वीर सोन है पापा पावी आए मारो जंदर ते अच्छो मारे नाल ओए मिक्की बड़े पागल हो गया इनु किसे मारे ऐसा जे दिमाग फिरी गया दिमाग इलाज कराओ जाके इलाज ना कराओ माड़े ब्याह होण लगा माड़ा रिश्ता पक्का हो गया हां कहां ब्याह जी माड़ा मरी गया मारे हाथ टूट गए मारी लता टूट गया मैं आपू कमासा आपू खिलासा वे आए ना कुतू कमासे कुतू खिलासे तू करना क्या पे ਇਹ
ਵੀ ਤੁਸੀਂ ਕਮਾ ਕੇ ਖਵਾ ਨਹੀਂ ਸਕੇ ਤੇ ਉਹਨੂੰ ਕੀ ਖਵਾਸੋ ਤੁਸੀਂ ਖਲਾਸਾ ਸਾਨੂੰ ਸਿਰਫ ਗੱਲਾਂ ਸੁਣਾਉਂਦੇ ਹੋ ਬਕਵਾਸ ਸੁਣਾਉਂਦੇ ਹੋ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕਰਦੇ ਜੀ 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 ਛੜੋ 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 ਮਾਰੋ ਜੰਦੇ ਰਤੇ ਅੱਛੋ ਮਾਰੇ ਨਾਲ अंगूठी भी लाओ एडिया गल्ला कर जंदरे मारो चंगी लंब कड़ी उसने। हेलो बाबर उन्होंने गलत नहीं की रिश्ते वाले नाल ना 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 छोड़ दे यार ना करें बस असा ना ब्याह करने फिर मैं ना फीके ना करने पर हाँ बस ठीक है उन्हें मना करी छा मैं उसकी मना करी छटिया हूँ फीका ब्याह कर सी तो ताड़े नाल ही कर सी उसकी जरा बुलाओ ना इस इनकार किस तरह कीता मारे ना ब्याह करने सी बुलाओ जरा मैं सबूती दे दूँगा मैं बुलाई जाना मरवा मरवा के माड़ा बुरा हाल करी छी अज माड़ी बरा सी चंगा भला मैं तैयार बोला दिया तू मिकी ए चंगा माड़ा क्या हालत करी छी तू मिकी डबली केयर पाई छी पापा जी चाचा जी मिकी माफ करी सटो ए ओ नहीं सा हैं सॉरी अब ओ भी गई अब मनोज मैं नहीं मनोज तू मैं हैं